कटारू चक मामले दे विच हुण पंजाब दे कई सीनियर अधिकारी रडार दे उपर आ गए ने जां कई इस मामले दे विच फसदे हुए नज़र आ रहे ने। किहड़े किहड़े अधिकारी ते किवें फसदे हुए नज़र आ रहे ने गलबात इस ते करांगे, नाल ही नाल गलबात करांगे एस जी पी से एक सख्त रुख की, जिहड़ा रुख उन्हां दे वल्लों हुण बादल परिवार दे खिलाफ अपनाया गया, किस तरह का रुख है, कितना बड़ा झटका ये बादल परिवार के लिए है, तो इस सारे संबंध के सत्कार कमेटी का की कहना है, गलबात उस भी करांगे। तो नाल ही नाल गलबात करांगे एन एस ए अधीन असाम की डिब्रूगढ़ जेल के बंद पंजाबी कैदी या फिर कही सिख कैदी अमृतपाल सिंह दे वल्लों जेल दे विच बैठे बैठे एक वड्डा कदम चुकया गया, कदम अपने साथियों के नाल मिल के चुकया गया, तो इस सारे सुनेरियो के संबंध के जेल प्रशासन का की कहना है, गलबात इस उपर भी करांगे। सत श्री अकाल, मैं लखविंदर सिंह मान ते तुसी देख रहे हो लुकवां सच। इन्हां सारियां खबरां दे उपर विस्तार दे नाल गलबात करन दे लई मेरे नाल ने डॉक्टर हरविंदर सिंह पट्टी जी, सब तो पहला स्वागत कर लैंदे हां। डॉक्टर साहब स्वागत है जी प्रोग्राम च। शुक्रिया लखविंदर जी, सत श्री अकाल, श्रोतियों नूं भी प्यार भरी सत श्री अकाल। डॉक्टर साहब, एक मामला जिस दे उपर आम आदमी पार्टी घिरदी नज़र आ रही सी, भावें कि मान सरकार ने इस मामले दे विच चुप्पी साध के रखी सी ते चुप चपीते कारवाइयां चलदियां रहियां सी। मामला मंत्री कटारू चक दा, अजलील वीडियो दा ते पीड़ित व्यक्ति दा। सो इस संबंध दे विच भावें ये मामला ठंडे वास्ते जा चुकिया सी, SIT वल्लों भी रिपोर्ट पेश कर दित्ती गई सीगी कमिशन दे सामने, SC कमिशन दे सामने, लेकिन इस मामले दे विच हुण ये अफसर जिन्हां वल्लों ये रिपोर्टां बनाईयां गईयां सी पक्ष रख्या किस सरकार दा, वह फसदे हुए नज़र आ रहे ने, क्योंकि SC कमिशन दे वल्लों हुण इस महीने की 31 तरीक दे लई तलब किए गए ने वड्डे सीनियर अधिकारी जिहड़े कि हुण SC कमिशन दे सामने पेश होकर फिर तो पक्ष रखते हुए नज़र आउणगे। सो किवें देख रहे हो, किहड़े किहड़े अधिकारी ने जिन्हां नूं तलब किया गया, तो किवें देख रहे हो कि इन्हां अधिकारियों दीआं मुश्किलां वध सकदियां ने जां फिर सिर्फ और सिर्फ एक बार फिर तो खाना पूर्ति कर दित्ती जाएगी, किवें देख रहे हो पूरे मसले नूं? लखविंदर जी, देखो ये जिहड़ा मामला तो बड़ा संगीन है तो बड़ा गंभीर है, और पर यह है भी जिस तरीके नाल सरकार ने इहनूं हैंडल किया सी इदां लगदा सी वी इह लगभग वट्टे खाते च पै चुक्या है, पर यह दोबारा छिड़न का जिहड़ा मसला है ये इदां लग रहा है कि यह अजे गल मुक्की नहीं है, और जिन्ना कुछ जिस तरीके दे नाल गौरमेंट ने सिट बनाई, जिस तरीके दे नाल लप के लिया गया कि वह माइनर भी नहीं सी, उहदी उम्र भी पूरी सी बंदे दी, ये लप के लिया गया कि SC वर्सिज SC है, इस करके SC एक्ट बनता ही नहीं, पर हुण जिहड़ी मैं सुन रहा सी जिहड़े SC कमिशन दे चेयरमैन ने सांपला साहब उन्हां दा बयान जिहड़ा सी उह कहिंदे वी देखो साडे कोल शिकायत कीती गई कमिशन कोल, कमिशन ने स्टेट नूं रैफर कीती, स्टेट ने उहदे उपर कारवाई कीती, उह कहिंदे वी 3 नोटिस असीं महीने महीने दे फर्क नाल लगभग उह कढदे रहे ने कि नोटिसां दा कोई उस तरीके नाल जवाब नहीं मिलिया। हुण उन्हां ने उह जिहड़े संबंधित अधिकारी ने उह समन कर ले ने कि जिन्हां दे विच चीफ सैकटरी है, पंजाब दा DGP है, ते जिहड़ा इंचार्ज सी सिट दा ਜਿਹੜੇ ਆਪਣੇ DIG ਅੰਮ੍ਰਿਤਸਰ ਦੇ, ਉਹ ਹੁਣ ਆਪਣੇ ਆਪ ਦੇ ਵਿੱਚ ਇਹ ਗੱਲ ਬੜੀ ਸੀਰੀਅਸ ਹੈ ਕਿ ਜਿਸ ਫੋਰਮ 'ਤੇ ਸ਼ਿਕਾਇਤ ਕੀਤੀ ਗਈ ਹੈ ਉੱਥੇ ਵਾਪਸ ਨਹੀਂ ਲੈ ਗਏ, ਉਹਨਾਂ ਨੇ ਗੱਲਾਂ 'ਚੋਂ ਇਹ ਲੱਗ ਰਿਹਾ ਸੀ ਵੀ ਇਸ਼ੂ ਉਠਾਇਆ ਕਿ ਜਿਹਨੂੰ ਸ਼ਿਕਾਇਤ ਕੀਤੀ ਗਈ ਹੈ ਉਹ ਵੀ ਵਾਪਸ ਕਰ ਸਕਦਾ ਹੁੰਦਾ, ਉਹ ਵੀ ਰੀਜ਼ਨੇਬਲ ਜੇ ਕੋਈ ਉਹਦੀ ਗੱਲਬਾਤ ਹੋਵੇ ਜੀ। ਉਹ ਕਹਿੰਦੇ ਵੀ ਅਸੀਂ ਇਹ ਵੀ ਜਾਣਾਂਗੇ ਉਹਨੂੰ ਬੁਲਾ ਕੇ ਕਿ ਕੀ ਇਹ ਪ੍ਰੈਸ਼ਰ ਦੇ ਅਧੀਨ ਤਾਂ ਵਾਪਸ ਨਹੀਂ ਲਈ ਗਈ, ਜਾਂ ਇਸ ਸਮੇਂ ਦੇ ਦੌਰਾਨ ਕੀ ਕਾਰਵਾਈ ਕੀਤੀ ਗਈ, ਕੀ ਫਰੇਮਵਰਕ ਸੀ, ਕੀ ਅਕਿਊਜ਼ਡ ਨੂੰ ਪੁੱਛਿਆ ਗਿੱਛਿਆ ਗਿਆ ਕੁਛ, ਕੀ ਜਿਹੜਾ ਵਿਕਟਮ ਹੈ ਉਹਨੂੰ ਪੁੱਛਿਆ ਗਿੱਛਿਆ ਗਿਆ ਕੁਛ। ਇਹਦੇ 'ਚੋਂ ਇਹ ਲੱਗ ਰਿਹਾ ਜਿਵੇਂ ਪਹਿਲਾਂ ਵੀ ਆਪਾਂ ਜਦੋਂ ਪ੍ਰੋਗਰਾਮ ਕੀਤਾ ਸੀ ਤਾਂ ਉਸ ਟਾਈਮ ਆਪਾਂ ਨੂੰ ਲੱਗਦਾ ਸੀ ਕਿ ਦਬਾਅ ਦੇ ਅਧੀਨ ਸਾਰਾ ਕੁਛ ਹੋ ਗਿਆ, ਅਤੇ ਆਪਾਂ ਇਹ ਗੱਲ ਕਰੀ ਸੀ ਉਸ ਦਿਨ ਜੀ ਕਿ ਕੋਈ ਵੱਡੀ ਗੱਲ ਨਹੀਂ ਹੁੰਦੀ, ਵਿਕਟਮ ਜਦੋਂ ਫਸ ਜਾਂਦਾ ਇਹੋ ਜਿਹੀ ਹਾਲਾਤ ਦੇ ਵਿੱਚ, ਜਦੋਂ ਦੂਜੇ ਪਾਸਿਓਂ ਵੱਡਾ ਦਬਾਅ ਪੈ ਜਾਵੇ ਤਾਂ ਉੱਧਰ ਨੂੰ ਚੁੱਕ ਜਾਂਦਾ ਹੈ, ਅਤੇ ਉਹਦੀ ਫੁੱਟਬਾਲ ਵਾਲੀ ਪੋਜੀਸ਼ਨ ਬਣ ਜਾਂਦੀ ਹੈ ਕਿ SC ਕਮਿਸ਼ਨ ਕੋਲੋਂ ਸਿੱਟ ਕੋਲ ਆ ਕੇ ਸਿੱਟ ਕੋਲੋਂ ਉੱਧਰ ਜਾ ਕੇ, ਪਰ ਇਹ ਮਾਮਲਾ ਆਪਣੇ ਆਪ ਦੇ 'ਚ ਇੱਦਾਂ ਲੱਗਦਾ ਕਿ ਦੁਬਾਰਾ ਤੋੜ ਫੜੂਗਾ। ਇੱਕ ਮਹੀਨੇ ਦਾ ਉਹਨਾਂ ਨੇ ਨੋਟਿਸ ਦੇ ਦਿੱਤਾ, 31 ਜੁਲਾਈ ਨੂੰ ਉਹਨਾਂ ਨੂੰ ਬੁਲਾਇਆ ਗਿਆ ਕਿ ਭਾਈ ਸਾਰੇ ਕਾਗਜ਼ਾਤ, ਜਦ ਤੋਂ ਤੁਸੀਂ ਕਾਰਵਾਈ ਸ਼ੁਰੂ ਕੀਤੀ ਹੈ, ਕਿਹੜੀ ਕਿਹੜੀ ਕਾਰਵਾਈ ਕੀਤੀ ਹੈ, ਕਿਹੜੇ ਬੰਦਿਆਂ ਨੂੰ ਕੰਸਲਟ ਕੀਤਾ ਹੈ, ਕਿਹਦੀ ਸਟੇਟਮੈਂਟ ਲਈ ਹੈ ਜਾਂ ਨਹੀਂ ਲਈ, ਤਾਂ ਕਿਉਂ ਨਹੀਂ ਲਈ, ਮਤਲਬ ਮੇਰਾ ਖਿਆਲ ਹੈ ਕਿਉਂਕਿ ਕਮਿਸ਼ਨ ਕੋਲ ਕੁਆਸੀ ਜੁਡੀਸ਼ੀਅਲ ਪਾਵਰਸ ਹੁੰਦੀਆਂ ਨੇ, ਉਹ ਸੰਮਨ ਵੀ ਕਰ ਸਕਦਾ ਹੈ,
ਅੱਧੀ ਕਚਹਿਰੀ ਹੁੰਦੀ ਆ ਉਹ। ਸੋ ਉਹ ਮੇਰਾ ਖਿਆਲ ਇੱਦਾਂ ਲੱਗ ਰਿਹਾ ਹੈ ਵੀ ਇਹ ਪੰਜਾਬ ਸਰਕਾਰ ਦੇ ਲਈ ਬਹੁਤ ਚੰਗੀ ਖਬਰ ਨਹੀਂ ਹੈ, ਇਹ ਟਰਬਲ ਵਾਲੀ ਗੱਲ ਹੈ ਇਹਨਾਂ ਦੀ। ਮੰਨ ਲਓ ਰੱਬ ਨਾ ਕਰੇ ਐਸੀ ਸਿਚੁਏਸ਼ਨ ਆਵੇ ਕਿ ਜਿਹੜਾ ਮਤਲਬ ਵਿਕਟਮ ਹੈ ਉਹ ਇਹ ਕਹਿ ਦਿੰਦਾ ਕਿ ਜੀ ਮੇਰੇ 'ਤੇ ਪ੍ਰੈਸ਼ਰ ਪਿਆ, ਮੈਂ ਤਾਂ ਪ੍ਰੈਸ਼ਰ ਦੇ ਅਧੀਨ ਵਾਪਸ ਲਈ ਹੈ, ਫਿਰ ਇਹ ਮਾਮਲਾ ਹੋਰ ਵੀ ਸੀਰੀਅਸ ਬਣ। ਅਤੇ ਜੇ ਉਹਨੇ ਵਾਪਸ ਲੈ ਹੀ ਲਈ ਹੈ, ਮੁੱਦਾ ਨਹੀਂ ਹੈ, ਫਿਰ ਕਾਨੂੰਨ ਆਪਣਾ ਕਾਰਵਾਈ ਕਰੂਗਾ, ਫਿਰ ਇਹ ਗੱਲ ਨਾਲ ਖਤਮ ਨਹੀਂ ਹੋਣੀ ਜੀ। ਸਰ ਮੰਨ ਲਓ ਜੀ ਜਿਸ ਤਰੀਕੇ ਨਾਲ ਜੋ ਵਿਕਟਿਮ ਸੀਗਾ ਉਹਦੇ ਵੱਲੋਂ ਆਪਣੀ ਕੰਪਲੇਂਟ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੇ ਉਹਨਾਂ ਨੇ ਬਿਆਨ ਦਿੱਤੇ ਸੀ ਜਾਂ ਆਪਣੀ ਰਿਪੋਰਟ ਭੇਜੀ ਸੀ ਵੀ ਵਿਕਟਿਮ ਨੇ ਆਪਣੀ ਜੋ ਕੰਪਲੇਂਟ ਆ ਉਹ ਵਾਪਸ ਲੈ ਲਈ ਹੈ, ਕਿ ਕੰਪਲੇਂਟ ਵਾਪਸ ਹੋਣ ਤੋਂ ਬਾਅਦ ਵੀ ਐਸਸੀ ਕਮਿਸ਼ਨ ਕੋਈ ਇਹਨਾਂ ਅਧਿਕਾਰੀਆਂ ਦੇ ਖਿਲਾਫ਼ ਜਾਂ ਫਿਰ ਮੰਤਰੀ ਕਟਾਰੂ ਚੱਕ ਦੇ ਖਿਲਾਫ਼ ਆਪਣੇ ਪੱਧਰ 'ਤੇ ਕੋਈ ਕਾਰਵਾਈ ਕਰ ਸਕਦਾ, ਜਾਂ ਫਿਰ ਜੇਕਰ ਕੰਪਲੇਂਟ ਵਾਪਸ ਹੋ ਗਈ ਤਾਂ ਮਾਮਲਾ ਖਤਮ? ਦੇਖੋ ਕੰਪਲੇਨੈਂਟ ਦਾ ਤਾਂ ਰੋਲ ਇਹ 'ਚ ਅਹਿਮ ਹੋਊਗਾ ਹੀ, ਪਰ ਮੰਨ ਲਓ ਕਿ ਇਹ ਪ੍ਰੂਵ ਹੋ ਜਾਂਦਾ ਜਾਂ ਇਹ ਮੰਨ ਜਾਂਦਾ ਜਾਂ ਉਹ ਇੱਕ ਐਸਾ ਕੋਈ ਬਿਆਨ ਦੇ ਦਿੰਦਾ ਜਾਂ ਕੋਈ ਐਸੇ ਸਰਕਮਸਟਾਂਸਸ ਉਹਦੇ ਨੋਟਿਸ 'ਚ ਆਉਂਦੇ ਨੇ ਕਮਿਸ਼ਨ ਦੇ ਕਿ ਪ੍ਰੈਸ਼ਰ ਦੇ ਵਿੱਚ ਵਾਪਸ ਕੀਤੀ ਗਈ ਹੈ ਜੀ, ਕਿਉਂਕਿ ਉਹਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਮੈਨੂੰ ਪੰਜਾਬ 'ਚ ਖਤਰਾ ਹੈ, ਉਹਨੇ ਤਾਂ ਦਿੱਲੀ ਉਹਨਾਂ ਨੂੰ ਆਉਣ ਲਈ ਕਿਹਾ ਸੀ। ਲੱਗਦਾ ਇਹ ਹੈ ਕਿ ਪਰਦਿਆਂ ਦੇ ਪਿੱਛੇ ਕੋਈ ਨਾ ਕੋਈ ਸਮਝੌਤਾ ਹੋ ਗਿਆ ਹੋਣਾ ਜਿਹਦੇ ਤਹਿਤ ਉਹਨੇ ਵਾਪਸ ਲਈ ਹੈ, ਜਾਂ ਉਹਨੂੰ ਲਲਚਾਇਆ ਗਿਆ ਜਾਂ ਡਰਾਇਆ ਗਿਆ ਜਾਂ ਉਹ ਜੋ ਵੀ ਸੀ, ਪਰਿਵਾਰਕ ਪ੍ਰੈਸ਼ਰ ਹੁੰਦੇ ਨੇ 100 ਕਿਸਮਾਂ ਦੇ। ਪਰ ਜੇ ਕਿਤੇ 1% ਵੀ ਇਹ ਪੋਸੀਬਿਲਿਟੀ ਬਣ ਜਾਂਦੀ ਹੈ ਤਾਂ ਫਿਰ ਤਾਂ ਸਾਰੇ ਦੋਸ਼ੀ ਹੋ ਗਏ ਜਿਹੜੇ ਇਨਕੁਆਇਰੀ ਕਰਨ ਵਾਲੇ ਨੇ, ਉਹ ਵਿੱਚ ਫਸ ਜਾਣਗੇ। ਸਰ ਡਾਕਟਰ ਸਾਹਿਬ ਦੂਸਰੇ ਪਾਸੇ ਗੱਲ ਇਹ ਹੈ ਨਾ, ਜਦੋਂ SIT ਦੇ ਵੱਲੋਂ ਰਿਪੋਰਟ ਆਪਣੀ ਜੋ ਜੀ ਉਹਨਾਂ ਨੇ ਕਾਰਵਾਈ ਰਿਪੋਰਟ ਸੀ ਉਹ ਭੇਜ ਦਿੱਤੀ ਸੀ, ਉਸ ਤੋਂ ਬਾਅਦ ਹੁਣ ਕੀ ਕਾਰਨ ਹੈ, ਕੀ ਇਸ ਤਰ੍ਹਾਂ ਦਾ ਸਿਨੇਰੀਓ ਬਣਿਆ ਕਿ ਕਮਿਸ਼ਨ ਨੂੰ ਇਹਨਾਂ ਸਾਰੇ ਅਧਿਕਾਰੀਆਂ ਨੂੰ ਇੱਕ ਸਾਥ ਇਕੱਠੇ ਤਲਬ ਕਰਨ ਦੀ ਨੌਬਤ ਆ ਗਈ? ਕੀ ਕਾਰਨ ਹੋ ਸਕਦੇ ਨੇ, ਕਿਉਂ ਇਕੱਠੇ ਸਾਰੇ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ, ਕੀ ਕੁਛ ਖਾਸ SC ਕਮਿਸ਼ਨ ਦੇ ਹੱਥ ਵਿੱਚ ਆਇਆ? ਉਹਦੇ ਕੋਈ ਕਾਰਨ ਨੇ ਜੀ, ਇੱਕ ਤਾਂ ਦੇਖੋ ਦੋਨੇ ਪਾਰਟੀਆਂ ਸੈਂਟਰ ਦੀ ਜਿਹੜੀ BJP ਦੇ ਉਹ MP ਵੀ ਰਹੇ ਨੇ ਸਾਂਪਲਾ ਸਾਹਿਬ, ਅਤੇ ਇੱਥੇ ਆਮ ਆਦਮੀ ਪਾਰਟੀ ਦੀ, ਦੋਨੇ ਪਾਰਟੀਆਂ ਦਾ ਵੀ ਰਿਸ਼ਤਾ ਚੰਗਾ ਨਹੀਂ, ਦੋਨੇ ਗੌਰਮੈਂਟਾਂ ਦਾ ਵੀ, ਪੰਜਾਬ ਗੌਰਮੈਂਟ ਅਤੇ ਸੈਂਟਰਲ ਗੌਰਮੈਂਟ ਦਾ ਵੀ ਜੀ, ਆਪਸ ਵਿੱਚ ਤਣਾਅ ਵਾਲਾ ਰਿਸ਼ਤਾ ਹੈ, ਛੋਟੀ ਛੋਟੀ ਗੱਲ ਦੇ ਉੱਪਰ ਇੱਕ ਦੂਜੇ ਨੂੰ ਨੀਚਾ ਦਿਖਾਉਣਾ, ਹੋਰ ਚੱਲਦਾ ਇਹ ਕੰਮ। ਦੂਜਾ ਇਹ ਕਿ ਕਮਿਸ਼ਨ ਨੇ ਜਿੰਨੇ ਵੀ ਨੋਟਿਸ ਭੇਜੇ ਉਹਦਾ ਕੋਈ ਰਾਜ ਸਰਕਾਰ ਨੇ ਜਾਂ ਜਿਹੜੇ ਅਧਿਕਾਰੀਆਂ ਦੀ ਡਿਊਟੀ ਲਾਈ ਉਹਨੇ ਉਸ ਤਰੀਕੇ ਦਾ ਉਹਨੂੰ ਜਵਾਬ ਨਹੀਂ ਦਿੱਤਾ, ਜਿਹਦਾ ਮਤਲਬ ਇਹ ਹੈ ਜਿਸ ਤਰ੍ਹਾਂ ਗਵਰਨਰ ਦੇ ਨਾਲ ਹੋਈ ਉਸੇ ਤਰ੍ਹਾਂ ਹੀ ਕਮਿਸ਼ਨ ਦੇ ਨਾਲ ਵੀ ਡੀਲ ਕੀਤਾ ਜਾ ਰਿਹਾ ਸੀ ਕਿ ਉਹਨੂੰ ਤੁਸੀਂ ਮਤਲਬ ਗਰਾਊਂਡ ਹੀ ਨਾ ਕੋਈ ਛੱਡੋ, ਕਮਿਸ਼ਨ ਇਹਦੇ ਵਿੱਚ ਕੀ ਕਰ ਲਊਗਾ। ਸੋ ਇਸ ਕਰਕੇ ਦੇਖੋ ਉਹਦੇ ਕੋਲ ਕੰਪਲੇਂਟ ਆਈ ਸੀ, ਟੈਕਨੀਕਲੀ ਉਹ ਇੱਕ ਕਿਸਮ ਦੇ ਨਾਲ ਉਹਨੇ ਬਹਾਨਾ ਇਹ ਬਣਾ ਲਿਆ ਜਾਂ ਠੀਕ ਵੀ ਹੈ ਗੱਲ, ਕੰਪਲੇਂਟ ਤਾਂ ਕਮਿਸ਼ਨ ਕੋਲ ਹੋਈ ਸੀ ਨਾ, ਉਹਨੇ ਇਹਨਾਂ ਨੂੰ ਰੈਫਰ ਕਰੀ, ਉਹਨੇ ਅੱਗੇ ਕਿਹਾ ਕਿ ਕਾਰਵਾਈ ਕਰੋ, ਕੀ ਕਾਰਵਾਈ ਹੋਈ ਹੈ ਉਹਨੇ ਸੱਦਿਆ ਤਾਂ ਇਸ ਗੱਲ ਲਈ ਹੋਈ ਹੈ ਜੀ ਕਿ ਤੁਸੀਂ ਜੋ ਵੀ ਕੰਪਲੇਂਟ ਆਈ ਸੀ ਚਾਹੇ ਵਾਪਸ ਹੋ ਗਈ ਜੋ ਵੀ, ਤੁਸੀਂ ਕੀ ਕਾਰਵਾਈ ਕੀਤੀ ਉਹਦੇ ਉੱਪਰ। ਸੋ ਇਸ ਕਰਕੇ ਅਜੇ ਮੇਰਾ ਖਿਆਲ ਹੈ 31 ਤੱਕ ਵੇਟ ਕਰਨੀ ਪਊਗੀ, ਪਰ ਇਹ ਗੱਲ ਕਲੀਅਰ ਹੈ ਕਿ ਕਮਿਸ਼ਨ ਖੁਸ਼ ਤਾਂ ਨਹੀਂ ਨਜ਼ਰ ਆ ਰਿਹਾ, ਨਹੀਂ ਤਾਂ ਮਾਮਲਾ ਮੁੱਕ ਗਿਆ ਸੀ, ਗੱਲ ਖਤਮ ਸੀ ਆਪਣੇ ਆਪ ਦੇ ਵਿੱਚ। ਪਰ ਜੇ ਉਹ ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਬੁਲਾ ਕੇ ਪੁੱਛਣਾ ਚਾਹੁੰਦਾ, ਜਾਣਨਾ ਚਾਹੁੰਦਾ, ਇਹਦਾ ਮਤਲਬ ਡਾਊਟ ਤਾਂ ਉਹਨੂੰ ਸਟੇਟ ਗੌਰਮੈਂਟ 'ਤੇ ਜਾਂ ਅਧਿਕਾਰੀਆਂ 'ਤੇ ਹੈਗੀ ਹੋਈ ਹੈ ਜੀ। ਬਿਲਕੁਲ ਸਰ। ਸਰ ਦੂਸਰੀ ਅਹਿਮ ਖਬਰ ਦੇ ਵੱਲ ਆਪਾਂ ਰੁੱਖ ਕਰੀਏ, ਗੱਲ ਕਰਾਂਗੇ SGPC ਦੇ ਇੱਕ ਰੁੱਖ ਦੀ, ਜਿਹੜਾ ਕਿ ਬਾਦਲ ਪਰਿਵਾਰ, ਕਿਉਂਕਿ ਇੱਕ ਲੈਟਰ PTC ਚੈਨਲ ਨੂੰ ਲਿਖਿਆ ਗਿਆ ਅਤੇ ਸਭ ਨੂੰ ਪਤਾ ਕਿਉਂਕਿ ਬਾਦਲ ਸਾਹਿਬ ਖੁਦ ਮੰਨ ਚੁੱਕੇ ਨੇ ਵੀ PTC ਚੈਨਲ ਦੇ ਮਾਲਕ ਉਹ ਨੇ, ਉਹਨਾਂ ਦਾ ਚੈਨਲ ਹੈਗਾ। ਸੋ PTC ਚੈਨਲ ਨੂੰ ਇੱਕ 24,43,500 ਰੁਪਏ ਦਾ ਬਿੱਲ ਭੇਜ ਦਿੱਤਾ ਗਿਆ SGPC ਵੱਲੋਂ। ਮਾਮਲਾ ਹੈ ਜਿਹੜਾ ਕਿ ਇੱਥੇ ਇਹਨਾਂ ਦੀ ਰਿਹਾਇਸ਼ ਰਹੀ ਹੈ ਪਿਛਲੇ 10-11 ਸਾਲਾਂ ਤੋਂ, PTC ਦੇ ਕਰੂ ਮੈਂਬਰ ਸੀ ਜੋ ਚੈਨਲ ਦੇ, ਉਹਨਾਂ ਦੀ ਰਿਹਾਇਸ਼ ਦਾ ਬਿੱਲ ਅਜੇ ਤੱਕ ਉਹਦਾ ਭੁਗਤਾਨ ਨਹੀਂ ਕੀਤਾ ਗਿਆ ਸੀ, ਜੇ ਗੱਲ ਕਰੀਏ 2013 ਤੋਂ ਲੈ ਕੇ ਹੁਣ ਤੱਕ ਦੀ। ਪਰ ਕਾਰਨ ਕੀ ਹੈ ਵੀ ਇੰਨਾ ਲੰਮਾ ਸਮਾਂ ਉਹ ਸਰਾਂ ਦੇ ਵਿੱਚ ਰੁਕੇ, ਉਹਨਾਂ ਦੇ ਜੋ ਮੈਂਬਰ ਸੀਗੇ ਚੈਨਲ ਦੇ, ਟੈਕਨੀਸ਼ੀਅਨ ਸੀਗੇ, ਕੈਮਰਾਮੈਨ ਸੀਗੇ, ਅਤੇ ਲੇਕਿਨ ਬਿੱਲ ਹੁਣ ਦਿੱਤਾ ਗਿਆ ਜਦੋਂ ਮਾਮਲਾ ਭਖਿਆ ਗਾ ਚੈਨਲ ਨੂੰ ਲੈ ਕੇ, ਗੁਰਬਾਣੀ ਪ੍ਰਸਾਰ ਨੂੰ ਲੈ ਕੇ? ਕੀ ਕਾਰਨ ਸੀ ਕਿ SGPC ਹੁਣ ਤੱਕ ਚੁੱਪ ਰਹੀ ਸੀ, ਹੁਣ ਵੀ ਜਿਹੜਾ ਐਕਸ਼ਨ ਇਹ ਲਿਆ ਗਿਆ ਇਹਨੇ ਜਾਣ ਬੁੱਝ ਕੇ ਲਿਆ ਜਾਂ ਫਿਰ ਮਜਬੂਰੀ 'ਚ ਲੈਣਾ ਪਿਆ, ਵੀ ਮਜਬੂਰੀ ਦੇ ਵਿੱਚ ਇਹ ਬਿੱਲ ਭੇਜਣਾ ਪਿਆ? ਕਿਵੇਂ ਦੇਖ ਰਹੇ ਉਸ ਪੂਰੇ ਮਸਲੇ ਨੂੰ, ਕਿਉਂਕਿ ਸਤਿਕਾਰ ਕਮੇਟੀ ਵੀ ਇਸ ਮਾਮਲੇ 'ਚ ਕੁੱਦੀ ਹੈ ਅਤੇ ਬਿਆਨ ਉਹਨਾਂ ਦੇ ਵੱਲੋਂ ਵੀ ਕੁਛ ਸਖਤੀ ਆਏ ਨੇ, ਅਤੇ ਉਹ ਬਿਆਨ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਸਤਿਕਾਰ ਕਮੇਟੀ ਇਸ ਮਾਮਲੇ 'ਚ ਕਿਵੇਂ ਕੁੱਦੀ ਆ? ਦੇਖੋ ਲਖਵਿੰਦਰ ਜੀ, ਗੱਲ ਇਹ ਹੈ ਵੀ ਜਦ ਤੋਂ ਇਹ ਗੁਰਬਾਣੀ ਦੇ ਪ੍ਰਸਾਰਨ ਵਾਲਾ ਮਸਲਾ ਸਰਕਾਰ ਨੇ ਚੱਕਿਆ ਹੈ, ਇਹ ਠੀਕ ਹੈ ਸਰਕਾਰ ਦਾ ਚਾਹੇ ਕਹਿ ਲਓ ਨੀਅਤ ਕੋਈ ਹੋਰ ਹੋਣੀ ਹੈ ਜਾਂ ਉਹਨਾਂ ਦਾ ਉਸ ਤਰ੍ਹਾਂ ਸਿੱਧਾ ਦਖਲ ਦੇਣਾ ਨਹੀਂ ਵੀ ਸੀ ਬਣਦਾ, ਪਰ ਇਹਨੇ ਪਰਦੇ ਬੜੇ ਖੋਲਦੇ ਨੇ। ਇਹ ਕ੍ਰੈਡਿਟ ਜਾਂਦਾ ਭਗਵੰਤ ਮਾਨ ਸਰਕਾਰ ਨੂੰ
कि उन्हें कई गल्लां तों परदे चकते जिहड़े आम लोगों को नहीं सी पता। ये भी उन्हां दे विच इक है कि 10 साल तो फ्री हो ही रह रहे सी, जून 2013 तो हुण तक मतलब SGPC का रातों रात ही जिन्नियां भी सरावां हुंदियां ने उहदा हिसाब किताब सवेरे हो जांदा जे तुसीं रात भी कट्टी है। मतलब 10 साल किसी ने पूछे ही नहीं कि वह रह भी रहे ने नहीं रह रहे, कौन पैसे दे रहा है नहीं दे रहा। ये चो गल तो क्लीयर होंगी है कि एक परिवार का इन्ना ज़्यादा कब्जा सीगा सारे साधना के उपर कि मतलब वह कोई पूछण जोगा भी नहीं सी। उन्होंने धामी साहब तो हूँ आए ने, होर भी रहे हो ना प्रधान SGPC प्रधान तो लह के जो अलॉट करने वाला कलर्क है वो तक सारे की एक तो जांच ही होनी चाहिए है। दूजी गल यह है कि हो सकता SGPC थोड़ा बहुत अपना इंडिपेंडेंस भी दिखा रहे हो, क्योंकि बदनामी बहुत ज़्यादा हो रही है चारे पास्यों ही, चाहे उस कार कमेटी है, चाहे वो SGPC के दूजे ग्रुपों के मैंबर ने, चाहे पुराने जथेदार ने, सारे SGPC की थू थू बड़ी हुई है इस गल के। यह भी हो सकता कि वह अपनी थोड़ी जी शक्ति दिखाने की कोशिश कर रहे हो, पिंडा च हूँ ज़्यादा ही करता है, मतलब पहला तो मंगया ही नहीं, हूँ कट्ठा ही 24,43,500 वो पिंडा बोली है कि यारी लाई तो लुआ ते तख्ते टुट्टी तो जगाठ फट ली, हूँ हम ज्यादा इन्हों चुप चपीते ही लै लू लेंगे। हम जो तो नोट्स क्ढण की नौबत आ गई, उन्होंने जवानी कलामी कह देंगे कि भाई इन्ने पैसे में भराओ, बथेरा कर लिया तुम बादल परिवार को बथेरी माया ऐसी भी कोई गल नहीं है। सो पर पबलिक डोमेन के आ जाना चर्चा होनी, ये अपने आप के इशारा करता है कि सरकार जड़िया गल कह रही थी कि एको ही परिवार जिन्हें लुट लुट के खा रहा है ये वो मोहर लाने वाली गल। सो ये पता नहीं कारण की बने ने SGPC के उपर, कोई प्रैशर किसी पास्यों पे है, वो इंडिपेंडेंट होना चाहते हैं, जो कई बार ये भी हो जाता है कि 24 लख ही है दे के ढक लो, ये तो बड़ा भी कुछ और हो कल पता नहीं कि निकले। सरकार कमेटी ने भी मतलब सवाल चके ने, उन्होंने कहा भी तुम हम इजलास सदन लगे हुए हो सिखा दिन दाड़ियाँ उन्होंने स्वरूप के उपर तुसी बहवल कलां दे टाइम जदों मोर्चे लगे जदों सिखां दी बेअदबी हुई मार कुटाई हुई उदों क्यों ना सद्या इजलास, फिर उह तां सारी दुनिया नूं पता है भी उदों क्यों नहीं सद्या, क्योंकि SGPC उहनां दी होई सी जिहड़े सरकार च सी जिहड़े उहदे च शामिल सी सारी चीज़ दे विच। पर सत्कार कमेटी दा भी मैनूं तां जिन्नी की जानकारी है बहुत ज़्यादा मैं नहीं जानदा, वह भी जिन्ना कि मेरा ख्याल है ग्रंथी सिंघां दे नाल जिस तरह उहनां दा सत्कार करदे रहे ने ढा के कणकां दे दिंदिआं नाल, वो भी अपने आप से उन्होंने कुदना भी बड़ा दिलचस्प है कि सत्कार अपना दूजिया तो ही लैना होंगे ज आप भी करना सीखना है। ये किसी पासे साड़ी सिख संगत दे विच ये बहुत बड़ी चीज प्रचलित हो गई है जी कि असी दूजिया तो कुट मार करके अपना सत्कार करवाइए। सो वो आ गए ने विचार, उन्हों का प्रैशर भी होना है, होर बहुत सारे का प्रैशर। पर SGPC सत्कार कमेटी धामी साहब का इस्तीफे की मंग भी करती नजर आई है, उस मामले में किवें देख रहे हो तुसीं? ਕਿਉਂਕਿ ਕਹਿ ਰਹੇ ਨੇ ਵੀ ਧਾਮੀ ਸਾਹਿਬ ਨੂੰ ਅਸਤੀਫਾ ਵੀ ਦੇਣਾ ਚਾਹੀਦਾ ਇਹਨਾਂ ਸਾਰੇ ਮਾਮਲਿਆਂ ਦੇ ਉੱਪਰ। ਲਖਵਿੰਦਰ ਜੀ ਉਹ ਤਾਂ ਚੱਲਣਾ ਹੀ ਹੈ, ਦੇਖੋ SGPC ਦੇ ਉੱਪਰ ਕਬਜ਼ੇ ਦੀ ਹੈ ਜਿਹੜੀ, ਹਰਿਆਣੇ 'ਚ ਵੀ ਹੋਇਆ, ਉੱਥੇ ਦਾਦੂਵਾਲ ਸਾਹਿਬ ਸੀਗੇ ਉਹਨਾਂ ਬਾਰੇ ਅਕਾਲੀ ਦਲ ਨੇ ਬਿਆਨ ਦਿੱਤਾ ਕਿ ਜੀ ਉਹ ਪਤਾ ਨਹੀਂ ਸਰਕਾਰ ਦਾ ਬੰਦਾ ਹੈ ਜਾਂ ਇਸ ਤਰ੍ਹਾਂ ਦਾ ਕੁਛ ਚੱਲਿਆ। ਮਤਲਬ ਸਿੱਖ ਸਫਾਂ ਦੇ ਵਿੱਚ ਪੰਥਕ ਹਲਕਿਆਂ ਦੇ ਵਿੱਚ ਇਹ ਗੱਲ ਬਿਲਕੁਲ ਨੰਗੀ ਚਿੱਟੀ ਹੋ ਗਈ ਹੈ ਕਿ ਇੱਕ ਪਰਿਵਾਰ ਦਾ ਸਾਧਨਾ ਦੇ ਉੱਪਰ ਕਬਜ਼ਾ ਸੀ, ਹੌਲੀ ਹੌਲੀ ਉਹ ਟੁੱਟ ਰਿਹਾ। पर मैं ऐ लगता है भी क्योंकि अकाली दल का जोड़ा बेसिक करैक्टर है वह बदल चुका है, अकाली दल की जी अकाली लीडरशिप है वह हूँ असल उस तरह की जत्थेदारी लीडरशिप की बजाय वो मैनेजरीयल लीडरशिप है। बिजनेसमैन ने बहुत सारे उन्होंने तो साधना के उपर कब्जा है तो मैनेज उन्होंने करना आता है। वो जिस तरीके उन्होंने जो बीबी जगीर कौर मतलब लहदा होकर इलेक्शन लड़न लगे से उदों भी अपन शक्ति उन्होंने नज़र आई है। ये जिहड़े लोग रौला पाउण वाले ने यह सिख हलकियां दे विच बहुत ज़्यादा इन्हां दी फॉलोइंग नहीं, हालांकि गल सरकार भी सच्ची कह रही है, सरकार कमेटी भी सच्ची कह रही है, पर मेरा ख्याल है भी SGPC ते कब्जा कर सकना अजे मुश्किल नज़र आउंदा है, पर आने वाले दिनों चीज़ां क्लीयर हो जाणगियां। सिख हलकियां दे विच लीडरशिप का वैक्यूम बहुत है, यानी कि लीडर घट ने, लीडर बहुत सारे बने हुए हैं पर किसी लीडर की जिहड़ी एक्सैप्टेबिलिटी है वह अजे नहीं है। आम जिवें इज्जत होंगी है हल्कियां दे विच, हमेशा ही सारे लीडरों से सवाल उठते होंगे ने, पर मजोरिटी फिर भी कुछ ना कुछ मतलब यह है कि उन्होंने इखलाकी जो उन्होंने लैवल होंगे लीडरों का, जिवें चाहे बड़े बादल का भी सी, लौंगोवाल साहब का सी, पहला मास्टर तारा सिंह का, मतलब इदा का कोई फिक्र नहीं है। हालांकि उन्होंने टाइम भी कंट्रोवर्सी सी, पर यह है भी ये समय जरा मेरा ख्याल है भी
ਪੰਥਕ ਸਿਆਸਤ ਦੇ ਵਿੱਚ ਉਥਲ ਪੁਥਲ ਦਾ ਸਮਾਂ ਹੈ, ਪਰ ਇਹਦੇ 'ਚ ਜਿਹੜੇ ਅੱਗੇ ਲੱਗੇ ਹੋਏ ਨੇ ਉਹਨਾਂ ਨੂੰ ਸਿਆਣਪ ਨਾਲ ਚੱਲਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਜਿਹੜੇ ਮਸਲੇ ਨੇ ਇਹ ਨਿਕਲਣਗੇ, ਹੋਰ ਇਕੱਲਾ 24 ਲੱਖ ਦਾ ਬਿੱਲ ਨਹੀਂ ਹੈ, ਹੋਰ ਬੜਾ ਕੁਛ ਨਿਕਲੂਗਾ, ਕਿਉਂਕਿ ਸਰਕਾਰ ਹੁਣ ਚਾਹ ਰਹੀ ਹੈ ਇਹ ਚੀਜ਼ ਨੂੰ। ਪਰ ਮੈਂ ਸਮਝਦਾ ਵੀ ਸਰਕਾਰ ਨੂੰ ਕ੍ਰੈਡਿਟ ਜਾਂਦਾ ਇਸ ਗੱਲ ਦਾ, ਬੇਸ਼ੱਕ ਆਪਾਂ ਉਹਨਾਂ ਦੇ ਤਰੀਕਿਆਂ ਨਾਲ ਸਹਿਮਤ ਨਾ ਵੀ ਹੋਈਏ, ਪਰ ਉਹਨਾਂ ਨੇ ਖੱਡ 'ਚ ਪਾਣੀ ਪਾ ਦਿੱਤਾ ਹੈ ਜੀ, ਭਾਉਣ ਦੇ ਵਿੱਚ ਉਹਦੇ 'ਚੋਂ ਕਿੱਦਾਂ ਦਾ ਕੁਛ ਨਿਕਲੂਗਾ ਇਹ। ਜੀ ਬਿਲਕੁਲ ਬਿਲਕੁਲ ਸਰ, ਕਹਿ ਸਕਦੇ ਵੀ ਆਉਣ ਜਾਣ ਵਾਲੇ ਦਿਨਾਂ 'ਚ ਜਿਸ ਤਰੀਕੇ ਨਾਲ ਤੁਸੀਂ ਖਦਸ਼ੇ ਜ਼ਾਹਰ ਕੀਤੇ ਨੇ ਵੀ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ, ਇਹ ਇਕੱਲੀ ਗੱਲ 24 ਲੱਖ ਦੀ ਨਹੀਂ ਹੋਣੀ, ਇਕੱਲੀ ਕਮਰੇ ਦੇ ਕਿਰਾਏ ਦੀ ਨਹੀਂ, ਹੋਰ ਵੀ ਬੜਾ ਕੁਛ ਸਾਹਮਣੇ ਆ ਸਕਦਾ। ਅਤੇ ਜਿਸ ਤਰੀਕੇ ਨਾਲ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਇਨਵੋਲਵ ਹੋਈ ਵੀ ਹੈ, ਵਾਜ਼ ਅੱਖ ਇਸ ਮਾਮਲੇ ਦੇ ਉੱਪਰ ਹੈ, ਸੋ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਖੁਲਾਸੇ ਜਾਂ ਕਹਿ ਸਕਦੇ PTC ਚੈਨਲ ਲਈ ਜਾਂ ਫਿਰ SGPC ਦੇ ਲਈ ਵੱਡੀਆਂ ਮੁਸ਼ਕਲਾਂ ਖੜੀ ਕਰ ਸਕਦੀ ਹੈ ਮਾਨ ਸਰਕਾਰ। ਦੂਸਰੇ ਪਾਸੇ ਗੱਲ ਡਿਬਰੂਗੜ੍ਹ ਜੇਲ੍ਹ ਤੋਂ ਕਰੀਏ, ਇੱਕ ਅਹਿਮ ਖਬਰ ਉੱਥੋਂ ਸਾਹਮਣੇ ਨਿਕਲ ਕੇ ਆਈ ਹੈ, ਵਾਰਸ ਪੰਜਾਬ ਦੇ ਮੁਖੀ, ਸੰਸਥਾ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਨਾਲ ਕਹਿ ਰਹੇ ਨੇ ਕਿ ਉਹਨਾਂ ਦੇ ਵੱਲੋਂ ਉੱਥੇ ਜੋ ਪਰਿਵਾਰਕ ਉਹਨਾਂ ਦੇ ਮੈਂਬਰ ਨੇ ਉਹਨਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦੇ ਵੱਲੋਂ 28 ਤਰੀਕ ਤੋਂ, ਪਿਛਲੀ 28 ਤਰੀਕ ਤੋਂ 28 ਜੂਨ ਤੋਂ ਭੁੱਖ ਹੜਤਾਲ ਕੀਤੀ ਵੀ ਹੈ, ਕੁਝ ਮੁੱਦਿਆਂ ਨੂੰ ਲੈ ਕੇ, ਕੁਝ ਇਸ਼ੂਜ਼ ਨੂੰ ਲੈ ਕੇ। ਪਹਿਲਾਂ ਤਾਂ ਇਹ ਕਹਿ ਰਹੇ ਨੇ ਵੀ ਇਸ ਉੱਪਰ ਵੀ ਸੰਸਥਾ ਬਣਿਆ ਹੋਇਆ, ਕਿਉਂਕਿ ਜੇਲ੍ਹ ਪ੍ਰਸ਼ਾਸਨ ਇਸ ਗੱਲ ਨੂੰ ਡਿਨਾਈ ਕਰਦਾ ਨਜ਼ਰ ਆ ਰਿਹਾ ਹੈ, ਲੇਕਿਨ ਜੇ ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਕੁਝ ਇਸ਼ੂਜ਼ ਦੀ ਗੱਲ ਕਰ ਰਿਹਾ ਨੇ। ਸੋ ਕਿਹੜੇ ਉਹ ਇਸ਼ੂ ਨੇ ਜਿਸ ਨੂੰ ਲੈ ਕੇ ਹੁਣ ਇਹ ਭੁੱਖ ਹੜਤਾਲ ਕੀਤੀ ਗਈ ਹੈ ਇਹਨਾਂ ਸਿੱਖ ਕੈਦੀਆਂ ਦੇ ਵੱਲੋਂ, ਅਤੇ ਜੋ ਜੇਲ੍ਹ ਪ੍ਰਸ਼ਾਸਨ ਹੈਗਾ ਉਹ ਡਿਨਾਈ ਕਰਦਾ ਨਜ਼ਰ ਆ ਰਿਹਾ, ਉਹਨਾਂ ਦੇ ਪੱਖ ਨੂੰ, ਜੇਲ੍ਹ ਦੇ ਪੱਖ ਨੂੰ ਕਿਵੇਂ ਦੇਖ ਰਹੇ ਹੋ ਸਰ, ਇਹ ਕਿਹੜੇ ਕਿਹੜੇ ਇਸ਼ੂ ਨੇ ਜਿਨ੍ਹਾਂ ਦੇ ਉੱਪਰ ਹੁਣ ਭੁੱਖ ਹੜਤਾਲ ਦੀ ਗੱਲ ਸਾਹਮਣੇ ਆਈ ਹੈ? ਦੇਖੋ ਜੀ ਲਖਵਿੰਦਰ ਜੀ, ਆਪਣੇ ਪੁਰਾਣੇ ਜਥੇਦਾਰ ਸਾਹਿਬ ਸੀ ਜਿਹੜੇ ਹਰਪ੍ਰੀਤ ਸਿੰਘ, ਉਹਨਾਂ ਦਾ ਵੀ ਅਭਿਆਨ ਆ ਰਿਹਾ ਸੀ ਹੁਣੇ, ਜਿਹੜੀਆਂ ਚਰਚਾਵਾਂ ਨੇ ਔਰ ਜਿਹੜੇ ਜਿਸ ਟਾਈਪ ਦੇ ਜਿਹੜੇ ਮਤਲਬ ਹੋ ਰਹੀ ਹੈ ਚਰਚਾ, ਉਹ ਇੱਕ ਕਿਸਮ ਦੇ ਨਾਲ ਦੁਬਾਰਾ ਕੰਟਰੋਵਰਸੀ ਸਰਵਾਈਵ ਕਰਨ ਦੀ ਗੱਲ ਲੱਗ ਰਹੀ ਹੈ ਜੀ, ਕਿਉਂਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਤਹਿਤ ਅੰਮ੍ਰਿਤਪਾਲ ਸਿੰਘ ਹੈ, ਕਲਸੀ ਹੈ, ਹੋਰ ਜਿਹੜੇ ਵੀ ਉੱਥੇ ਨੌਜਵਾਨ ਸਿੱਖ ਨੌਜਵਾਨ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜੀ ਸਭ ਤੋਂ ਓਬਜੈਕਸ਼ਨੇਬਲ ਗੱਲ ਜਿਹੜੀ ਬਾਹਰ ਆ ਰਹੀ ਹੈ, ਮਤਲਬ ਉਹ ਇਹ ਹੈ ਕਿ ਉਹਨਾਂ ਦੇ ਹਵਾਲੇ ਨਾਲ ਪਰਿਵਾਰਾਂ ਦੇ ਨਾਲ ਦੱਸਿਆ ਗਿਆ ਕਿ ਉਹਨਾਂ ਨੂੰ ਆਟੇ ਦੇ ਵਿੱਚ ਤੰਬਾਕੂ ਗੁੰਨ ਕੇ ਪਾਇਆ ਜਾ ਰਿਹਾ। ਮੈਨੂੰ ਲੱਗਦਾ ਹੈ ਕਿ ਇਹ ਗੱਲ ਦੀ ਵੈਰੀਫਿਕੇਸ਼ਨ ਕਰਨ ਤੋਂ ਪਹਿਲਾਂ ਇਹਦੇ 'ਤੇ ਬਹੁਤ ਰੌਲਾ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਮੋਸ਼ਨਲ ਇਸ਼ੂ ਹੈ, ਅਤੇ ਇਹ ਕਿਉਂ ਕੋਈ ਸਰਕਾਰ ਕਰੂਗੀ? ਇਹ ਹੋ ਸਕਦਾ ਹੈ ਕਿ ਜਿਹੜੇ ਉਹਨਾਂ ਦੇ ਮਤਲਬ ਉੱਥੇ ਵੈਸੇ ਤਾਂ ਇਹ ਹੈ ਵੀ ਰਸੋਈਏ ਮਿਲ ਜਾਂਦੇ ਹੁੰਦੇ ਨੇ, ਪਰ ਉਹਨਾਂ ਨੂੰ ਉਨੀ ਸਮਝ ਨਾ ਹੋਵੇ ਜਾਂ ਹੋਰ ਨਾ ਹੋਵੇ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਸਿੱਖਾਂ ਦੇ ਲਈ ਬੜਾ ਇਮੋਸ਼ਨਲ ਇਸ਼ੂ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਦੂਜਾ ਇਹ ਕਿ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਟੈਲੀਫੋਨ ਦੇ ਉੱਪਰ ਆਪਣੇ ਘਰ ਵਾਲਿਆਂ ਨਾਲ ਗੱਲ ਕਰਨ ਦੀ ਹੱਕ ਚਾਹੀਦਾ ਹੈ, ਮਤਲਬ ਜੇ ਕੈਦੀਆਂ ਦੇ ਤੌਰ 'ਤੇ ਜਿਹੜੇ ਵੀ ਉਹਨਾਂ ਦੇ ਹਿਊਮਨ ਰਾਈਟਸ ਨੇ ਉਹ ਤਾਂ ਬਹਾਲ ਹੋਣਾ ਹੀ ਚਾਹੀਦਾ। ਜੇ ਤਾਂ ਦੇਖੋ ਮਤਲਬ ਇਹ ਤਾਂ ਇੱਕ ਹਿਊਮਨ ਰਾਈਟਸ ਦੀ ਗੱਲ ਹੈ, ਇਹਦੇ 'ਚ ਕਿਸੇ ਨੂੰ ਵੀ ਦੋ ਰਾਵਾਂ ਨਹੀਂ ਹੋਣ, ਜੇ ਉਹ ਕੁਚਲੇ ਜਾ ਰਹੇ ਨੇ ਤਾਂ ਸਰਕਾਰ ਨੂੰ ਤੁਰੰਤ ਦਖਲ ਦੇ ਕੇ ਕੇਂਦਰੀ ਸਰਕਾਰ ਨੂੰ ਇਹਨੂੰ ਦੂਰ ਕਰਨਾ ਚਾਹੀਦਾ ਹੈ। ਪਰ ਹੁੰਦਾ ਕੀ ਹੈ, ਕਈ ਵਾਰ ਸਰਕਾਰਾਂ ਜਾਣਬੁੱਝ ਕੇ ਇਹੋ ਜਿਹਾ ਕੁਛ ਕਰਦੀਆਂ ਨੇ ਕਿ ਥੋੜ੍ਹਾ ਜਿਹਾ ਇਹ ਕਰਵਾ ਕੇ ਫਿਰ ਇਹਨੂੰ ਇਸ਼ੂ ਬਣਾ ਕੇ ਫਿਰ ਉਹ ਸੰਬੰਧਿਤ ਜਿਹੜੀ ਕਮਿਊਨਿਟੀ ਹੈ ਉਹਦੇ ਵਿੱਚੋਂ ਵਿਅਕਤੀ ਦਾ ਕੋਈ ਇਮੇਜ ਚੰਗਾ ਜਾਂ ਮਾੜਾ ਬਣਾਉਣ ਦੀਆਂ ਕੋਸ਼ਿਸ਼ਾਂ, ਇਹ ਅੱਜ ਕੱਲ੍ਹ ਮੀਡੀਆ ਗੇਮਸ ਬੜੀਆਂ ਚੱਲਦੀਆਂ ਨੇ। ਸੋ ਅਜੇ ਪੂਰੀ ਸੱਚਾਈ ਸਾਹਮਣੇ ਤਾਂ ਨਹੀਂ ਆਈ, ਪਰ ਜੇ ਇਹ ਗੱਲਾਂ ਜੇ ਇਸ ਤਰ੍ਹਾਂ ਉਹਦੇ ਖਾਣੇ ਦੀ ਗੱਲ ਹੈ, ਉਹ ਕਹਿ ਰਹੇ ਨੇ ਅਸੀਂ ਹੜਤਾਲ ਕੀਤੀ ਹੋਈ 28 ਤੋਂ, ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਨਹੀਂ ਕੀਤੀ ਹੋਈ, ਅਜੇ ਮਤਲਬ ਡਾਊਟ ਦੇ ਘੇਰੇ 'ਚ ਹੈਗੀਆਂ ਨੇ ਗੱਲਾਂ। ਪਰ ਸਰਕਾਰ ਦੇ ਮੇਰੇ ਖਿਆਲ ਫਾਇਦੇ 'ਚ ਇਹ ਗੱਲ ਹੋਊਗੀ ਕਿ ਉਹਨਾਂ ਨੂੰ ਡਾਊਟ ਵੀ ਨਹੀਂ ਖੜੀ ਹੋਣ ਦੇਣੀ ਚਾਹੀਦੀ। ਸੋ ਡਾਕਟਰ ਸਾਹਿਬ, ਇੱਕ ਜਿਹੜੇ ਵਕੀਲ ਸਾਹਿਬ ਨੇ ਇਹਨਾਂ ਦੇ, ਉਹਨਾਂ ਦਾ ਵੀ ਬਿਆਨ ਸੁਣਿਆ ਸੀ, ਉਹ ਵੀ ਕਹਿ ਰਹੇ ਨੇ ਕਹਿੰਦੇ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈਗਾ ਇਹਨਾਂ ਸਾਰੇ ਸਿੱਖ ਕੈਦੀਆਂ ਨੂੰ ਵੀ, ਚਾਹੇ ਤੁਹਾਡੇ ਉੱਪਰ 6 ਮੁਕੱਦਮੇ ਨੇ, ਚਾਹੇ 7 ਨੇ, ਚਾਹੇ 1 ਹੈ, ਚਾਹੇ 4 ਨੇ, ਐਨੀਵਨ ਹੋ ਜਿੰਨੇ ਵੀ ਨੇ, ਵੀ ਤੁਸੀਂ ਵਕੀਲ ਸਿਰਫ ਇੱਕ ਹੀ ਕਰਨਾ ਗਾ ਕਿ ਇਹ ਹਿਊਮਨ ਰਾਈਟਸ ਦੇ ਅਗੇਂਸਟ ਨਹੀਂ, ਜੇਕਰ ਗੱਲ ਸੱਚ ਹੈ, ਕਿਉਂਕਿ ਵਕੀਲ ਸਾਹਿਬ ਖੁਦ ਇਹ ਗੱਲ ਕਹਿੰਦੇ ਨਜ਼ਰ ਆਏ ਨੇਗੇ ਜੋ ਸਿੱਖ ਕੈਦੀਆਂ ਦੇ ਵਕੀਲ ਨੇਗੇ। ਕਿਵੇਂ ਉਸ ਮਾਮਲੇ ਨੂੰ ਕਿਵੇਂ ਦੇਖ ਰਹੇ ਹੋ ਫਿਰ? ਨਹੀਂ ਇਹ ਤਾਂ ਹੱਕ ਹੈ, ਦੇਖੋ ਕੈਦੀ ਦਾ ਹੱਕ ਹੈ, ਇਹ ਕੋਈ ਜੇਲ੍ਹ ਪ੍ਰਸ਼ਾਸਨ ਦਾ ਹੱਕ ਥੋੜ੍ਹੀ ਹੈ। ਨਹੀਂ, ਉਹ ਕਹਿੰਦੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਤੁਸੀਂ ਸਿਰਫ ਇੱਕ ਹੀ ਵਕੀਲ ਰੱਖੋ ਆਪਣੇ ਸਾਰੇ ਮਾਮਲਿਆਂ ਦੇ ਲਈ। ਜਿਹਨਾਂ ਨੂੰ ਜਿਹੜੀ ਲੀਗਲ ਏਡ ਹੈ, ਇਹ ਤਾਂ ਉਹਨਾਂ ਦਾ ਬੁਨਿਆਦੀ ਹੱਕ ਹੈਗਾ, ਉਹ ਕਿਸ ਵਕੀਲ ਤੋਂ ਲੈਣਾ ਚਾਹੁੰਦੇ ਨੇ, ਵਕੀਲ ਬਦਲਣਾ ਚਾਹੁੰਦੇ ਨੇ, ਵੱਧ ਵਕੀਲ ਰੱਖਣਾ ਚਾਹੁੰਦੇ ਨੇ, ਪਰਟੀਕੁਲਰ ਕੇਸ ਲਈ ਪਰਟੀਕੁਲਰ ਵਕੀਲ ਰੱਖਣਾ ਚਾਹੁੰਦੇ ਨੇ। ਹੁਣ ਮੰਨ ਲਓ ਇੱਕ ਕ੍ਰਿਮੀਨਲ ਕੇਸ ਹੈ, ਦੂਜਾ ਇਨਕਮ ਟੈਕਸ ਦਾ ਹੋਵੇ, ਇਹ ਤਾਂ ਕਿਵੇਂ ਇੱਕ ਵਕੀਲ ਕਰ ਸਕਦਾ ਹੈ? ਇਹ ਤਾਂ ਅਨਰੀਜ਼ਨੇਬਲ ਗੱਲ ਹੈ। ਦੇਖੋ ਜਿਹੜੇ ਵੀ ਉਹਨਾਂ ਦੇ ਹੱਕ ਨੇ, ਲੀਗਲ ਵੀ ਹਿਊਮਨ ਰਾਈਟਸ ਵੀ, ਉਹ ਤਾਂ ਉਹਨਾਂ ਨੂੰ ਮਿਲਣੇ ਹੀ ਚਾਹੀਦੇ ਨੇ। ਪਰ ਇਹ ਹੈ ਕਿ ਸਰਕਾਰ ਹੋ ਸਕਦਾ ਕਿ ਕਿਸੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਦੇ ਚੈਨਲਾਂ 'ਤੇ ਖਬਰ ਇੱਕਦਮ ਚੱਕੀ ਗਈ ਹੈ, ਸਰਕਾਰਾਂ ਦੀ ਆਪਣੀ ਖੇਡ ਹੁੰਦੀ ਹੈ, ਇਹਦੇ ਪਿੱਛੇ ਹੋ ਸਕਦਾ ਕੋਈ ਸਿਆਸਤ ਹੋਵੇ, ਕੇਂਦਰੀ ਸਰਕਾਰ ਦੀ ਵੀ
ਦੂਜੀਆਂ ਮਤਲਬ ਹੋਰ ਸ਼ਕਤੀਆਂ ਦੀ ਵੀ ਜੀ। ਪਰ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਦੇਖੋ ਜੋ ਮਰਜ਼ੀ ਹੋਵੇ, ਜਿਹੜੇ ਵੀ ਕੋਈ ਕੈਦੀ ਹੋਵੇ, ਕੋਈ ਉਹਦਾ ਕ੍ਰਾਈਮ ਹੋਵੇ, ਉਹਦੇ ਜਿਹੜੇ ਬੁਨਿਆਦੀ ਹੱਕ ਨੇ ਉਹਨਾਂ 'ਤੇ ਤਾਂ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਉਹਨੂੰ ਮਿਲਣੇ ਹੀ ਚਾਹੀਦੇ ਨੇ। ਪਰ ਇਹ ਵੀ ਥੋੜ੍ਹਾ ਓਵਰ ਰਿਐਕਸ਼ਨ ਵੀ ਮੈਨੂੰ ਲੱਗ ਰਿਹਾ ਕਿ ਬਿਨਾਂ ਵੈਰੀਫਿਕੇਸ਼ਨ ਤੋਂ ਹੀ ਬਹੁਤ ਸਾਰੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹਦੇ ਲਈ ਅਥੋਰੀਟੇਟਿਵ ਕੋਈ ਵੈਰੀਫਿਕੇਸ਼ਨ ਵੀ ਹੋ ਜਾਣੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਕਰ ਲੈਣੀ ਚਾਹੀਦੀ ਹੈ, ਨਹੀਂ ਤਾਂ ਕੇਂਦਰੀ ਸਰਕਾਰ ਕਰ ਲਵੇ। ਮਤਲਬ ਅਦਰਵਾਈਜ਼ ਇਹ ਹੈ ਕਿ ਇਹ ਮੀਡੀਆ ਦੇ ਵਿੱਚ ਇਸ ਚੀਜ਼ ਦੀਆਂ ਜਿਹੜੇ ਇਮੋਸ਼ਨਲ ਇਸ਼ੂ ਹੁੰਦੇ ਨੇ ਉਹ ਵੱਡੇ ਇਸ਼ੂ ਬਣ ਜਾਂਦੇ ਨੇ ਜੀ। ਬਿਲਕੁਲ ਜੀ ਬਿਲਕੁਲ, ਭਾਵੇਂ ਕਿ ਦੋ ਧਿਰਾਂ ਆਹਮੋ ਸਾਹਮਣੇ ਹੋ ਚੁੱਕੇ ਨੇ, ਇੱਕ ਪਾਸੇ ਇਸ ਕੈਦੀਆਂ ਦੇ ਪਰਿਵਾਰ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਨੇ ਵੀ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ ਕੈਦੀਆਂ ਦੇ ਤੌਰ 'ਤੇ ਡਿਬਰੂਗੜ੍ਹ ਜੇਲ੍ਹ 'ਚ ਨੇ ਉਹ ਭੁੱਖ ਹੜਤਾਲ 'ਤੇ ਨੇ 28 ਜੂਨ ਤੋਂ, ਅਤੇ ਦੂਸਰੇ ਪਾਸੇ ਜੇਲ੍ਹ ਪ੍ਰਸ਼ਾਸਨ ਇਸ ਗੱਲ ਨੂੰ ਖੰਡਨ ਕਰ ਰਿਹਾ ਇਸ ਗੱਲ ਦਾ, ਉਹ ਕਹਿ ਰਹੇ ਨੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕੋਈ ਭੁੱਖ ਹੜਤਾਲ 'ਤੇ ਨਹੀਂ। ਲੇਕਿਨ ਅਸਲ ਸੱਚਾਈ ਕੀ ਹੈ ਇਹ ਵੀ ਕੁਝ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਏਗੀ। ਲੇਕਿਨ ਮੁੱਦਾ ਸੈਂਸਿਟਿਵ ਆ ਅਤੇ ਇਹਦੇ ਉੱਪਰ ਬਿਆਨਬਾਜ਼ੀ ਵੀ ਹੋਣੀ ਸ਼ੁਰੂ ਹੋ ਗਈ ਹੈ, ਸੋ ਆਉਣ ਵਾਲੇ ਦਿਨਾਂ 'ਚ ਕਿਵੇਂ ਹਾਲਾਤ ਰਹਿਣਗੇ ਇਹ ਤਾਂ ਹੁਣ ਵੇਖਣ ਵਾਲੀ ਗੱਲ ਹੋਗੀ ਇਸ ਪੂਰੇ ਮਾਮਲੇ ਦੇ ਉੱਪਰ। ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਲਖਵਿੰਦਰ ਜੀ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ। ਸੋ ਇਸ ਤਰ੍ਹਾਂ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਸਾਡੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।